التماس دعا برائے حجت خدا. بسم اللہ الرحمن الرحیم. اللہم کل ولیک الحجت ابن الحسن صلواتک علیہ وعلی آبائے فی حاضر ساعت وفی کل ساعت من ساعت لیل ونہار ولیم وحافظم وقائدم وناصرہ ودلیلم وعین حتی تسکنہو ارزکا توہن وتمت اہو فیہا طویلا. یا محمود بحق محمد المصطفیٰ، یا علاؤ بحق علی المرتضیٰ، یا فاطر بحق سیدہ سلام اللہ علیہا، یا محسن بحق حسن المجتبیٰ، یا قدیم الاحسان بحق حسین علیہ السلام. مالک چودہ دا صدقہ حاضرین دا صف مظلوم تٹورایا، قدم قدم عبادت عظیم شمار فرما. بلند آواز نال آمین آکھو. عشرے دی آخری مجلس مالک، جتنے حاضرین صف حسین تے شامل ہوئے، مالک انہاں دے مرحومین دے درجات بلند فرما. مالک انہاں دے رزق مال وچ اضافہ فرما. مالک پریشانیاں دور فرما. مالک جو جو مریض ہیں شفا کاملہ و عاجلہ نصیب فرما. مالک جو روزگار دی تلاش چن، مالک برسارے روزگار فرما. کھوکھر برادران دا اے پرخلوص اہتمام اپنی برگاہ چ منظور تے مقبول فرما. مالک انہاں دا لنگر خرچ خراجات اپنی برگاہ چ منظور تے مقبول فرما. مالک ذکر دا صدقہ کھوکھر برادری، والانا برادری، سید برادری، جتنے بھی عزاداران مظلوم کربلا اس عشرے شانہ بشانہ شامل رہے، مالک اپنی بارگاہ چ منظور تے مقبول فرما. مالک ذکر دا صدقہ بھائی افضل، بھائی زیغم، بھائی عقیل، چاچو اصغر، بھائی عابد، مالک انہاں سارے عزاداراں دی محنت، صحیح کوشش، بھائی حسن، مالک اپنی بارگاہ چ منظور تے مقبول فرما. اور بھائی اوراں اپیل کیتی ہے، بھائی عقیل اوراں، بھائی زیغم اوراں، بھائی جڑی خدمت اساں کیتی ہے، اگر کوئی کمی کوتاہی رہ گئی ہوئے تاں او جناب سیدہ دی عظمت دا صدقہ محسوس نہ کرے سو، تے انشاءاللہ اگلے سال بھی خدمت شامل رسو. مالک انہاں دیاں توفیقات وچ اضافہ فرما. مالک سادات دا سایہ سارے سراں تے قائم و دائم فرما. مالک باوے اوراں دی زندگی دراز فرما. مالک انہاں بزرگاں دا سایہ عزاداری مظلوم کربلا تے قائم و دائم فرما. اور انہاں دے مشن وچ سانوں انہاں دے نال چلن دی توفیق عطا فرما. جتنے عزاداران مظلوم کربلا صف حسین تے دعائیں گھن کے آئیں، مالک تم دلن دے رازاں تو واقف ہیں، انہاں سارے عزاداران دیاں دعائیں اپنی برگاہ وچ مستجاب فرما. پہلی اور آخری دعا، یا رب الحسین بحق الحسین اشف صدر الحسین بظہور القائم الحجت، بآواز بلند صلوات پڑھو. ماشاء اللہ لا حول ولا قوۃ الا باللہ العلی العظیم. بسم اللہ الرحمن الرحیم. قرآن دی ابتدا تے صلوات. الحمد للہ الذی نبرا قلوبنا بولایت آل محمد صلوات. نبر کل بنا مذائب الحسین سلوا. السلام و سلام علی من کان نبی و آدم بین الماء و تین سلوا. صاحب جا جبل میرا جبل برا کیول علام، اسمہم نبرن مقدسن مرفوعن منقوشن فی اللہ والکلام صلوات. السلام و سلام علی
سیدات ال جدا وس دی آئی نبی دی تھی جتنے ادادار آئے بیٹھے ہو جدا نبی دی تھی یتیم و یہ مظلوم دل المحرومت انحق میراث ابی التی کالت سبت علی مصائب لو انہا سبت علی الایام سرنا لیا لیا اولاد ہے طیبین طاہرین الحسن المعصوم المسموم شیخ پرالیو مسموم ونوا دھنجن کئی وار زہر ملے جیندا جنازہ قبرستان چ واپس ول جیندے جنازے چ بھینا ستر تیر کڈھن ول حسین الغریب المظلوم المقدول المذبوح من الكفا في الكربلا يوم عاشورا شیخ پر آلیو بطول دے دو پتر دوان دی اپنی قسمت حسن امیر حسین غریب بابا سکلین شاہ جی امیر دے جنازے چ ستر تیر غریب دا جنازہ سوا بار تیرا دیا رو رو کے کھڑیا دیے میڈا لہجے دا حسین راضی جی جتنی دفعہ اج حسین دی غربت دا حکم دتا ہے سادات مجلس وچ موجود ہیں بابا جی جڑی بہن جان دی آئی حسین ولنا کوئی نہیں آخری ودا کرن آیا کھڑے دکھی بہن پیا دیے میرا لہجے دا مہمان بھرا تے خیمے لنگیا ویر شبیر جڑا زخم لگائی پیشانی وچ بند خون کرے ہمشیر شیخ پرالے اور ویندی کڑی گلے رو کے پیا دیے جڑے تن نازک وچ تروٹ گئے تے کڈوا گھل بھیڑ تو تیرے میں کو تحت جی میں نو کراں یار حق ادا کیتے نے رو کے آدھیے جڑے تن نازک وچ تروٹ گئے تے کڈوا گھل بھیڑ تو تیرے میں کو تحت لہنا بلاون دے کل ہو سیا بھیڑ اسی ماں حسین دی ٹرایا قبول فرماوے اج نو محرم بطول دے تسے بچڑے دی غربت جبریل دے پرن تے سمن والے دی غربت نبیاں دے مہر دا سوار حسین جتنے ادا داران مظلوم کربلا صف حسین تے آئے بھلا انہیں
ਜਿਹੜਾ ਨਬੀ ਦੀ ਧੀ ਨੂੰ ਮੁਕਾਨ ਦੇਵਣ ਆਇਆ ਬੈਠਾ ਹੈ, ਇਹਦਾ ਅਜਰ ਤੇ ਕੋ ਹੁਸੈਨ ਦੀ ਜ਼ਖਮੀ ਮਾਂ ਦੇਵੇ। ਕੋਸ਼ਿਸ਼ ਕਰੇ ਅੱਜ ਦੀ ਮੁਕਾਨ 'ਚ ਇਤਨੀ ਹਾਏ ਜ਼ਰੂਰ ਕਰੇ, ਨਾਲ ਅੱਲਾ ਤੇਰੀ ਹਾਏ ਦਾ ਗਵਾਹ ਬਣ ਵੰਜੇ। ਆਖਰੀ ਮੁਕਾਨ ਹੈ ਮੇਰੇ ਭਾਈਆਂ ਦੀ, ਮਾਲਕ ਇਹਨਾਂ ਦੀਆਂ ਨਸਲਾਂ ਨੂੰ ਆਬਾਦ ਫਰਮਾਵੇ, ਇਹ ਜ਼ਿਕਰ ਇਹਨਾਂ ਦੀਆਂ ਨਸਲਾਂ 'ਚ ਤਾਂ ਕਿਆਮਤ ਆਬਾਦ ਫਰਮਾਵੇ। ਆਉਂਦੇ ਸਾਲ ਉਹ ਸੀ ਜਿਹੜਾ ਜੀਂਦਾ ਹੋ ਸੀ, ਬਹੁਤ ਵੱਡਾ ਮਜ਼ਲੂਮ ਹੈ, ਬਤੂਲ ਦਾ ਬੱਚੜਾ ਹੁਸੈਨ। ਅਜ਼ਾਦਾਰੋ ਮਾਤਮੀਓ, ਦਰਜਾਤ ਬੁਲੰਦੋ ਮੈਨ ਬਾਬਾ ਮਰਹੂਮ ਹਾਜੀ ਆਸ਼ਿਕ ਹੁਸੈਨ ਕਿਆਮਤ ਦੇ ਉਹ ਪੜਦਿਆਂ ਇਤਨਾ ਜ਼ਖਮੀ ਆਈ ਹੁਸੈਨ, ਜੋ ਸੱਜੇ ਦੀ ਹਵਾ ਖੱਬੇ ਸਲਾਮ ਕਰਦੀ ਆਈ, ਮਰਹਬਾ ਮਰਹਬਾ ਜੀ, ਮੈਂ ਨੌਕਰਾਂ ਮੈਂ ਨੌਕਰਾਂ। ਕਹਿ ਜਾ ਤੇ ਮਜ਼ਲੂਮ ਨੂੰ ਤੀਰ ਲੱਗੇ। ਬਾਬਾ ਜੀ ਪੜਦਿਆਂ ਤੁਸੀਂ ਸੁਣੇ ਸ਼ੇਖ ਸਾਹਿਬ, ਜਿੱਥੇ ਤੀਰ ਲੱਗੇ ਉਸ ਕਲੈਨ ਸ਼ਾਹ ਜੀ, ਨਾਸਰ ਸ਼ਾਹ ਜੀ, ਇਮਰਾਨ ਸ਼ਾਹ ਜੀ, ਜੇ ਜਾ ਤੇ ਤੀਰ ਲੱਗੇ ਨਾ, ਉਥਾਂ ਹੀ ਕਹਿ ਜ਼ਾਲਿਮ ਨੇਜ਼ਾ ਮਾਰੇ, ਜਿੱਥੇ ਨੇਜ਼ਾ ਲੱਗੇ ਉਥਾਂ ਹੀ ਕਹਿ ਜ਼ਾਲਿਮ ਗੁਰਜ਼ ਮਾਰੇ, ਜਿੱਥੇ ਗੁਰਜ਼ ਲੱਗੇ ਉਥਾਂ ਹੀ ਕਹਿ ਜ਼ਾਲਿਮ ਪੱਥਰ ਮਾਰੇ। ਉਹ ਪੜਦੇ ਆਏ ਫਕਤ ਤੀਰਾਂ ਤਲਵਾਰੀ ਪੱਥਰਾਂ ਦੇ ਜ਼ਖਮ ਨਾਇਣ, ਕਿਥਾਂ ਹੀ ਅਕਬਰ ਦੀ ਜਵਾਨੀ ਦਾ ਜ਼ਖਮ ਆਏ, ਮਰਹਬਾ ਜਿਹੜੇ ਜਵਾਨ ਮਜਲਿਸ ਆਏ ਬੈਠੇ ਹੋ ਯਾਰ। ਜ਼ਿੰਦਗੀ ਦਰਾਜ਼ ਹੋਵੇ ਬਈ ਆਮਿਰ ਬਈ ਅਸਨ ਮਾਲਿਕ ਸਲਾਮਤ ਰੱਖੇ। ਫਕਤ ਤੀਰਾਂ ਤਲਵਾਰੀ ਪੱਥਰਾਂ ਦੇ ਜ਼ਖਮ ਨਾਇਣ, ਕਿਥਾਈ ਅਕਬਰ ਦੀ ਜਵਾਨੀ ਦਾ ਜ਼ਖਮ, ਫਕਤ ਅਕਬਰ ਦੀ ਜਵਾਨੀ ਦਾ ਜ਼ਖਮ ਨਾਈ, ਕਿਥਾਈ ਅੱਬਾਸ ਦੇ ਬਾਜ਼ੂਆਂ ਦਾ ਜ਼ਖਮ ਆਈ। ਕਰਵਟ ਕਰਵਟ ਜੰਨਤ ਜਾਵੇ ਸੱਤਰ ਪੜਦੇ ਆਏਨ, ਫਕਤ ਜਵਾਨਾਂ ਦੇ ਜ਼ਖਮ ਨਾਇਣ, ਕਿਥਾਈ ਜ਼ੈਨਬ ਦੀ ਚਾਦਰ ਦਾ ਜ਼ਖਮ ਆਈ। ਅਲਮਾਨ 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 ਅਜਰੋ ਕਮਾਨ ਅੱਲਾ। ਕਿਉਂਕਿ ਬਾਈ ਅਫਜ਼ਲ ਬੜਾ ਔਖਾ ਵਿਦਾ, ਸ਼ਬੀਰ ਦਾ ਜ਼ਖਮ ਤੂੰ ਚੂਰ ਚੂਰ, ਵਾਗਾਂ ਟੁੱਟੀਆਂ ਹੋਈਆਂ, ਜ਼ੀਨ ਢੱਲੀ ਹੋਈ, ਦਰਜਾਤ ਬੁਲੰਦਮਨ ਪੜਦੇ ਹਨ, ਬਾਗ ਦਾ ਮਾਲੀ ਆਖਾਂ ਜਾਂ ਸਰਦਾਰ, ਬਾਗ ਉਜਾੜ ਕੇ ਖੇਮਨ ਦੇ ਦਰ ਤੇ ਆ ਖੜੇ ਤੇ ਆਦਾ ਖੜੇ, ਉਹ ਮੇਰੀਆਂ ਤੱਸੀਆਂ ਭੈਣਾਂ, ਉਹ ਮੇਰੇ ਤੱਸੇ ਪਰਦਾਦਾਰ ਹੁਸੈਨ ਦਾ ਆਖਰੀ ਸਲਾਮ। ਅਜ਼ਾਦਾਰੋ ਸ਼ਬੀਰ ਆਖਰੀ ਸਲਾਮ ਕੀਤਾ, ਕੂੰਜਾਂ ਪਹਾੜ ਨਬੂਵਤ ਦੀਆਂ ਇਵੇਂ ਆਈਆਂ ਜਿਵੇਂ ਝੇਕ ਦੇ ਪਾਸੇ ਪਾਣੀ ਆਉਂਦਾ ਹੈ। ਅਜ਼ਾਦਾਰੋ ਇਤਨਾ ਰੁਣੀਆਂ ਪਰਦਾਦਾਰ ਖੇਮਾਂ ਦੇ ਅੰਦਰ, ਅਤੇ ਸ਼ਬੀਰ ਫਰਮੈਂਦਨ ਆਲੀਆ ਭੈਣ ਜਲਦੀ ਕਰ ਮੈਨੂੰ ਪੁਰਾਣਾ ਲਿਬਾਸ ਚਾਹ ਦੇ। ਸ਼ੇਖਪੁਰਾ ਅਜ਼ਾਦਾਰੀ ਦਾ ਮਰਕਜ਼ ਹੈ, ਮੇਰੀ ਸੈਣ ਬਾਬਾ ਜੀ ਨਵਾਂ ਲਿਬਾਸ ਚਾਹ ਦਿੱਤਾ। ਫਰਮੈਂਦਨ ਨਾ ਆਲੀਆ ਭੈਣ ਨਵਾਂ ਨਹੀਂ ਪੁਰਾਣਾ ਚਾਹ ਦੇ, ਮੇਰੀ ਸੈਣ ਕੋਹਨਾ ਲਿਬਾਸ ਪੁਰਾਣਾ ਲਿਬਾਸ ਦਿੱਤਾ। ਸ਼ਬੀਰ ਤਲਵਾਰ ਕੱਢੀਏ ਮੌਲਾ ਦੇ ਅਜ਼ੀਮ ਅਜ਼ਾਦਾਰ, ਜਾਹ ਜਾਹ ਤੂੰ ਲਿਬਾਸ ਨੂੰ ਫਾੜਨਾ ਸ਼ੁਰੂ ਕੀਤਾ ਹੈ। ਹੁਸੈਨ ਜ਼ੇਬੇ ਤਨ ਫਰਮਾਏ, ਅਧੀਏ ਵੀਰ ਪਾਵਣ ਹਾਈਆ, ਤੈਨੂੰ ਜੰਨਤ ਚੋਂ ਮੰਗਾ ਦੇਵਾ। ਸੈਯਦ ਰੋ ਕੇ ਆਧੇ ਆਲੀਆ ਭੈਣ, ਇਹ ਜਿਤਨੇ ਆਏ ਹੋਏ ਨੇ ਇਹ ਕਿਰਾਏ ਦੇ ਕਾਤਿਲ ਆਏ ਹੋਏ ਨੇ, ਮੈਂ ਪੁਰਾਣਾ ਸਮਝ ਕੇ ਪਿਆ ਪਹਿਨਾ, ਉਹ ਜੋ ਤੈਂ ਮੇਰੀ ਲਾਸ਼ 'ਤੇ ਆਵਣਾ ਹੈ, ਮਤਾ ਮੇਰੀ ਲਾਸ਼ ਬੇਪਰਦ। ਅਲਮਾਨ ਅਲਮਾਨ ਅਲਮਾਨ, ਮਾਂ ਹੁਸੈਨ ਦੀ ਰਾਜ਼ੀ ਹੋਵੇ, ਮਾਂ ਹੁਸੈਨ ਦੀ ਰਾਜ਼ੀ ਹੋਵੇ। ਹੁਸੈਨ ਪਾਬੰਦ ਸ਼ਰੀਅਤ ਦਾ, ਅਤੇ ਨਾ ਹਰਫ ਹੁਸੈਨ 'ਤੇ ਆਵੇ। ਅਜ਼ਾਦਾਰੋ ਮਾਤਮੀ, ਇੱਥਾਂ ਹੀ ਮੇਰੀ ਸੈਣ ਰੁਨੀ ਹੈ, ਦਰਜਾਤ ਬੁਲੰਦੋ ਮੈਨ ਹਾਫਿਜ਼ ਹਸਨੈਨ ਅਲੀਪੁਰ ਵਾਲੇ, ਉਹ ਇੱਥੇ ਸੱਤਰ ਪੜ੍ਹਦੇ ਹਨ ਅਤੇ ਬਾਬਾ ਜੀ ਮਜਲਿਸ ਮੁੱਕ ਪੈਂਦੀ ਆਈ, ਤਾਂ ਤੁਸੀਂ ਜਿਤਨੀ ਸੋਹਣੀ ਹਾਏ ਕੀਤੀ ਹੈ ਅਲੀ ਦੀ ਧੀ ਰੁਨੀ ਹੈ, ਆਦੀ ਹੁਸੈਨ। ਅੱਜ ਮੈਨੂੰ ਇੱਕ ਦੁੱਖ ਯਾਦ ਆਏ, ਮੈਨੂੰ ਫਿਜ਼ਾ ਦਸਾਏ, ਜਿੱਦਾਂ ਅੰਮ ਬਤੂਲ ਇਹੋ ਚੋਲਾ ਸੀਂਦੀ ਬੈਠੀ ਆਈ ਨਾ, ਅਤੇ ਆਦੀ ਬੈਠੀ ਆਈ ਆਲੀਆ ਨੂੰ ਆਖੇ, ਜਿੱਦਾਂ ਆਖਰੀ ਵਾਰੀ ਹੁਸੈਨ ਲਿਬਾਸ ਮੰਗਣ ਆਵੇ, ਮੇਰੀ ਤਰਫੋਂ ਹੁਸੈਨ ਦਾ ਗੱਲ ਚੁੰਮ ਲਏ, ਵੱਤ ਹੁਸੈਨ ਵਲਣਾ ਕਹਿ ਲਏ।
ਅਲਮਾਨ ਅਲਮਾਨ ਮਰਹਬਾ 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 ਅਦੀਏ ਚੁੰਮਦੀ ਤਾਂ ਤੇਰਾ ਗੱਲ ਨਾ ਜੇ ਰੰਜ ਨਾ ਹੋਵੇ ਤਾਂ ਮੈਨੂੰ ਗੱਲ ਚੁਮਾ ਸੈਦ ਆਦਨ ਗੱਲ ਹਾਜ਼ਰ ਆਦੀਏ ਨਾ ਵੇ ਵੀਰ ਇਡੂ ਤਵਸ ਦੇ ਵੇਲੇ ਬਾਬਾ ਤੇ ਨਾਨਾ ਚੁੰਮਦੇ ਆਏ ਮੈਨੂੰ ਉਦੋਂ ਚੁਮਾ ਜਦੋਂ ਸ਼ਿਮਰ ਦੇ ਮੱਠੇ ਖੰਜਰ ਦੀ ਧਾਰ ਚੱਲਣੀ ਹੈ ਅਦਾਰੋ ਮਾਤਮੀਓ ਸ਼ਬੀਰ ਸਜਦੇ ਸਾਰ ਰਖਾਏ ਬਹਿਣ ਤਸੇ ਗੱਲ ਤੇ ਮੂੰਹ ਰਖਾਏ ਪਹਿਲਾ ਬੋਸਾ ਦੇ ਕੇ ਆਧੀਏ ਮਾਂ ਜ਼ਹਰਾ ਦਾ ਬੋਸਾ ਹੀ ਵੇ ਵੀਰ ਏ ਨਾਨੇ ਮੁਹੰਮਦ ਦਾ ਬੋਸਾ ਹੀ ਵੇ ਵੀਰ ਏ ਹਸਨ ਫਿਰਾ ਦਾ ਬੋਸਾ ਹੀ ਏ ਬਾਬੇ ਅਲੀ ਦਾ ਬੋਸਾ ਅਜਰੋ ਕੁਮਾਨ ਅੱਲਾ ਅਜਰੋ ਕੁਮਾਨ ਅੱਲਾ ਅਦਾਰੋ ਬਹਿਣ ਦਿੱਤਨ ਗੱਲ ਤੇ ਬੋਸੇ ਤੇ ਹੋਈਏ ਖਾਮੋਸ਼ ਪੁੱਛਦਾ ਹੈ ਇਹ ਕਹਿੰਦੇ ਨਾਂ ਦਾ ਬੋਸਾ ਦਿੱਤਾ ਈ ਅਦਾਰੋ ਖਾਮੋਸ਼ ਬੈਠੀ ਰਹੀ ਵੱਧ ਪੁੱਛਦਾ ਸ਼ਬੀਰ ਦਸਾ ਕਹਿੰਦੇ ਨਾਂ ਦਾ ਆਖਰੀ ਬੋਸਾ ਦਿੱਤਾ ਈ ਰੋ ਕੇ ਆਦੀ ਹੁਸੈਨ ਸ਼ਾਮ ਦੀ ਕਹਿ ਦੇਣ ਜ਼ੈਨਬ ਦਾ ਬੋਸਾ ਹੀ ਵੇ ਵੀ ਹੁਣ ਵੀਰਾ ਅਦਾਰੋ ਕਰਬਲਾ ਦਾ ਨਕਸ਼ਾ ਜ਼ੈਨ ਚ ਬਣਾਵੇ ਜ਼ਿੰਦਗੀ ਦਾ ਪਤਾ ਨਹੀਂ ਹੁਣ ਵੀਰਾ ਡਿੱਠਾ ਏ ਬਹਿਣ ਦੇ ਪਾਸੇ ਆਦੀਏ ਵੀਰ ਪੁੱਤਰ ਤੋਂ ਉਹੇ ਆਏ ਜਿਹੜੇ ਕੁਰਬਾਨ ਕਰ ਛੋੜੇ ਕਾਸ਼ ਬਈ ਮੰਗ ਭੈਣ ਹਾਜ਼ਰੇ ਫਰਮੈਂਦਨ ਆਲੀਆ ਭੈਣ ਜਿਵੇਂ ਤੈਂ ਵਸੀਅਤ ਪੂਰੀ ਕੀਤੀ ਏ ਮੈਂ ਹੁਸੈਨ ਦੀ ਇੱਕ ਹਸਰਤ ਆਦੀ ਹੁਕਮ ਕਰ ਸਰਦਾਰ ਅਜ਼ਾਦਾਰ ਸ਼ਬੀਰ ਮੋਂਡੇ ਤੋਂ ਅਬਾ ਲਹਾਈਏ ਫਰਮੈਂਦਨ ਵੱਖਰੇ ਖੈਮੇ 'ਚ ਅਬਾ ਨਾਲ ਪਰਦਾ ਬਣਾ ਆਲੀਆ ਸੈਣ ਪਰਦਾ ਬਣਾਏ ਰੋ ਕੇ ਆਦਨ ਥੋੜ੍ਹੀ ਜਿਹੀ ਸਰ ਤੋਂ ਚਾਦਰ ਲਹਾ ਮੈਂ ਤੇਰੇ ਸਰ ਤੇ ਬੋਸੇ ਦੇ ਨਾ ਮੈਂ ਨੋਕੇ ਨੇਜ਼ਾ ਤੇ ਹੋ ਬਣਾਏ ਤੈਂ ਬਾਜ਼ਾਰਾਂ 'ਚ ਖਤਮ ਹੈ ਮੈਂ ਨੋਕੇ ਨੇਜ਼ਾ ਤੇ ਹੋ ਬਣਾਇਆ ਤੈ ਸ਼ਰਾਬੀ ਦੇ ਦਰਬਾਰ ਉਹ ਬਾਜ਼ਾਰਾਂ 'ਚ ਨੌ ਨੌ ਮੀਲ ਦਾ ਟੁਰਨ ਅਲਮਾਨ ਅਲਮਾਨ ਆਹ ਮੇਰਾ ਬਾਰਵਾ ਕਾਜ਼ਾਦਾਰਾਂ ਦੀ ਮੁਕਾਨ ਕਬੂਲ ਫਰਮਾ ਤੈ ਬਾਜ਼ਾਰਾਂ 'ਚ ਤੈ ਦਰਬਾਰਾਂ 'ਚ ਤੈ ਸ਼ਰਾਬੀ ਨਾਲ ਬੋਲਣਾ ਹੈ ਅਦਾਰੋ ਮਾਤਮੀਓ ਸ਼ਬੀਰ ਔਖਾ ਵਿਦਾ ਭੈਣ ਨਾਲ ਔਖਾ ਵਿਦਾ ਚਾਰ ਸਾਲ ਦੀ ਧੀ ਨਾਲ ਅਦਾਰੋ ਸਾਰੀ ਮਜਲਿਸ ਭੁੱਲ ਜਾਵੇਂ ਇਹ ਸੱਤਰ ਨਾ ਭੁੱਲੇ ਜਿੱਥੇ ਯਾਦ ਆਵੇ ਹਾਏ ਕਰ ਛੋੜੇ ਹੁਸੈਨ ਜੋ ਢੇਲ ਗੁਜ਼ਰੀਏ ਨਾ ਸਦਾ ਤੋਂ ਮਾਫ਼ੀ ਮੰਗ ਕੇ ਰਿਵਾਇਤ ਨਾ ਹੋਵੇ ਕਦੀ ਨਾ ਪੜਾ ਥੋੜ੍ਹੀ ਜਿਹੀ ਦੇਰ ਗੁਜ਼ਰੀਏ ਨਾ ਭਾਈ ਹਸਨ ਭਾਈ ਆਮਿਰ ਭਾਈ ਅਕੀਲ ਜਾਂ ਬਾਹਰੋਂ ਸ਼ਾਮੀ ਤੇ ਕੂਫੀ ਤਾਨੇ ਦੇ ਕੇ ਆ ਦੇਣ ਹੁਸੈਨ ਹੁਣ ਫੌਜ ਮੁੱਕ ਗਈ ਹੈ ਭੈਣਾਂ ਦੇ ਓਹਲੇ ਨਾ ਲਾਏ ਉਹ ਹੁਸੈਨ ਤੇਰੀ ਫੌਜ ਮੁੱਕ ਗਈ ਹੈ ਹੁਣ ਭੈਣਾਂ ਦੇ ਓਹਲੇ ਵਧਾ ਅਲਮਾਨ ਅਲਮਾਨ ਇਸ ਤੋਂ ਵੱਡਾ ਕਿਹੜਾ ਮਸਾਇਬ ਪੜਾ ਯਾਰ ਤੋਂ ਹਾਏ ਕਰੇ ਹੁਸੈਨ ਹੁਣ ਫੌਜ ਮੁੱਕ ਗਈ ਏ ਹੁਣ ਭੈਣਾਂ ਦੇ ਓਹਲੇ ਨਾ ਲਏ ਪਰ ਮੈਂ ਦਿਨ ਅੰਮਾ ਦੀ ਜਾਈ ਮੇਰੀ ਨਮਾਜ਼ ਨੂੰ ਢਿੱਲ ਪਈ ਹੁੰਦੀ ਏ ਅਦਾਰੋ ਕਿਉਂਕਿ ਮੌਲਾ ਦੀ ਸਵਾਰੀ ਦਾ ਇੰਤਜ਼ਾਮ ਏ ਸ਼ਹਾਦਤ ਹੁਸੈਨ ਦੀ ਹੁੰਦੀ ਏ ਬਰਾਮਦ ਜ਼ੁਲ ਜਨਾਹ ਹੁੰਦਾ ਏ ਬੜਾ ਵਫਾਦਾਰ ਏ ਅਤੇ ਇਹਦੀ ਵਫਾ ਦਾ ਇੱਕ ਸੱਤਰ ਅਤੇ ਮੈਂ ਵਹਿਣ ਦੇ ਕਰੀਬ ਆਵਾਂ ਲੋਕ ਇਤਰਾਜ਼ ਕਰਦੇ ਜੋ ਸ਼ੀਆ ਘੋੜਿਆਂ ਦੇ ਪੁਜਾਰੀ ਹਨ ਮਜਲਿਸ ਲਾਈਵ ਪਈ ਚੱਲਦੀ ਹੈ ਨੌ ਮੁਹਰਮ ਸ਼ੇਖੂਪੁਰਾ ਕੋਈ ਘੋੜਿਆਂ ਦੇ ਪੁਜਾਰੀ ਨਹੀਂ ਲੇਕਿਨ ਹਰ ਉਸ ਸ਼ਾਇਦ ਦੀ ਤਾਜ਼ੀਮ ਕੀਤੀ ਹੈ ਜਿਹਦੀ ਤਾਜ਼ੀਮ ਨਬੀ ਦੀ ਖਾਲੀ ਵੱਲੀ ਧੀ ਦੱਸੀ ਹੈ ਜੁੰਮੇ ਦਾ ਨਹੀਂ ਮੁਰਤਜੇਜ਼ਾ ਮਦੀਨੇ ਹੁਸੈਨ ਨਾਨੇ ਦੇ ਕੋਲ ਆ ਖੜੇ ਨਾਨਾ ਮੇਰਾ ਦਿਲ ਚਾਹੁੰਦਾ ਮੈਂ ਮੁਰਤਜੇਜ਼ ਦੀ ਸਵਾਰੀ ਕਰਾਂ ਨਬੀਆਂ ਦੇ ਸੁਲਤਾਨ ਫਰਮਾਇਆ ਹੁਸੈਨ ਮੁਰਤਜੇਜ਼ ਦਾ ਬਚਪਨ ਏ ਆਦੇ ਨਾਨਾ ਮੇਰੇ ਤਾਂ ਬਚਪਨ ਏ ਨਾਨੇ ਚਾਹ ਕੇ ਹੁਸੈਨ ਨੂੰ ਜ਼ੀਨੇ ਮੁਰਤਜੇਜ਼ ਸਵਾਰ ਕਰਾਏ ਸ਼ੇਖਪੁਰਾ ਲਿਓ ਸੱਤਵਾਂ ਚੱਕਰ ਮੁਰਤਜੇਜ਼ ਵੱਲੇ ਸੈਦਾਂ ਦੀ ਦਾਈਏ ਤੇਰੀ ਮੇਰੀ ਸੈਣੇ ਫਿਜ਼ਾ ਦਰਵਾਜ਼ੇ 'ਤੇ ਆ ਖੜੀਏ ਆਦੀਏ ਮੁਰਤਜੇਜ਼ ਤੇਰੀ ਅਜ਼ਮਤ ਨੂੰ ਸਲਾਮ ਏ ਆ ਤੈਨੂੰ ਵਿਹੜੇ 'ਚ ਜ਼ਹਰਾ ਪਈ ਸਰੇ ਦੀਏ ਉਹ ਤੇਰੀ ਅਜ਼ਮਤ ਨੂੰ ਸਲਾਮ ਏ ਆ ਤੈਨੂੰ ਮੁਹੰਮਦ ਦੀ ਖਾਲੀ ਵਾਲੀ ਧੀ ਅਲਮਾਨ ਅਲਮਾਨ ਯਾ ਸੈਯਦਾ ਯਾ ਸੈਯਦਾ ਯਾ ਸੈਯਦਾ ਪਰ ਕੋਸ਼ਿਸ਼ ਕੀਤੀ ਕਰ ਜ਼ੁਲਜਨਾਹ ਨੂੰ ਬਹੁਤ ਸਾਰੀ ਦਿੱਤਾ ਕਰ ਇਹਦੀਆਂ ਵਾਗਾਂ ਚੁੰਮੀਆਂ ਕਰ ਇਹਦਾ ਘੱਟ ਮਕਾਮ ਨਹੀਂ ਜੇ ਕੋ ਨਬੀ ਦੀ ਧੀ ਘਰ ਸਦੇ ਅਜ਼ਾਦਾਰੋ ਮਾਤਮੀਓ ਪਹਿਲਾ ਕਦਮ ਮੁਰਤਜਿਸ ਦਾ ਸੈਯਦਾ ਦੀ ਹਵੇਲੀ 'ਚ ਆਏ ਮੇਰੀ ਸੈਣ ਚਾਦਰ ਏ ਤਤਹੀਰ 'ਚ
ਉਹ ਜੋ ਪਾਇਨ ਜਿਹਦੇ ਵਿੱਚੋਂ ਅਲੀ ਦਾ ਖਾਣਾ ਪੱਕਦਾ ਹਾਈ ਇੱਕ ਲੁਕਮਾ ਹੈਵਾਨ ਖਾਦਾ ਹੈ ਇੱਕ ਇੱਕ ਆਖੇ ਨੌ ਨੌ ਸੀੜਨ ਰੋਂਦਾ ਖੜਾ ਹੈ ਅਤੇ ਬੀਬੀ ਜੋ ਉਹ ਨਹੀਂ ਜਿਹਦੇ ਵਿੱਚੋਂ ਅਲੀ ਦਾ ਖਾਣਾ ਪੱਕਦਾ ਹਾਈ ਸੱਚ ਪਿਆਦਾ ਹੈ ਅਤੇ ਹਵੇਲੀ ਉਹ ਨਹੀਂ ਜਿੱਥੇ ਮਲਾਇਕਾ ਦਾ ਪਰਦਾ ਹੈ ਸੱਚ ਪਿਆਦਾ ਹੈ ਅਤੇ ਚਾਦਰ ਉਹ ਨਹੀਂ ਜਿਹਦੇ ਥੱਲੇ ਤੁਹਾਡੀ ਸੱਕੀ ਮਾਂ ਖਦੀਜਾ ਨਹੀਂ ਆ ਸਕਦੀ ਸੱਚ ਪਿਆਦਾ ਹੈ ਅਤੇ ਬੀਬੀ ਵਤ ਨੌਕਰ ਤੇ ਇਤਨਾ ਬੜਾ ਇਹਸਾਨ ਕੋਈ ਹੁਕਮ ਹੈ ਮੇਰੀ ਸਹਿਣ ਫਰਮਾਏ ਤੂੰ ਆਇਆ ਮੇਰੇ ਘਰ ਮੈਂ ਤੈਨੂੰ ਦਿੱਤਾ ਲਾਗ ਚਾਦਰ ਤਤਹੀਰ ਚ ਜੋ ਖਵਾਏ ਇਹ ਜੋ ਖਾਵਣ ਦੀ ਲਾਜ ਰੱਖੇ 61 ਹਿਜਰੀ ਦਾ ਮੁਹਰਮ ਲੱਕੋ ਦਾ ਸਹਰਾ 9 ਲੱਖ ਮਾਰਨ ਵਾਲਾ ਚੜੈ ਸੈਨ ਭੈਣਾ ਲਹੈ ਸੀ ਉਮਾ ਤੇ ਮੇਰੇ ਹੁਸੈਨ ਕੱਲਾ ਲਛ ਮਰਹਬਾ ਮਰਹਬਾ ਕਰਬਲਾ ਯਾਰ ਹੌਸਲੇ ਨਾਲ ਜ਼ਿੰਦਗੀਆਂ ਦਰਾਜ਼ ਹੋਵੇਨ 9 ਲੱਖ ਮਾਰਨ ਵਾਲਾ ਮੇਰੇ ਮੌਲਾ ਤਾਕਤ ਦੇਵੇਂ ਜੋ ਅਜ਼ਾਦਾਰ ਤਖਦੋ ਵਹਿਣ ਪੁੱਛਾ ਲਵਾਂ ਅਤੇ ਮੁਕਾਨ ਹੋ ਜਾਵੇ ਪਰਦੇ 'ਚ ਆਈ ਹੋਈ ਤੁਹਾਡੇ ਅਰ ਮੇਰੇ 'ਤੇ ਰਾਜ਼ੀ ਤੁਰ ਜਾਵੇ ਪਰ ਮੈਂ ਨੰ ਚੜੇ ਸਿਨ ਬਹਿਣਾ ਲਹੇ ਸੀ ਉਮਤ ਮੇਰੇ ਹੁਸੈਨ ਨੂੰ ਕੱਲਾ ਨਾ ਛੋੜੇ ਬਦਲ ਗਏ ਮੌਸਮ 17ਵੇਂ ਕਦਮ ਤੇਰਾ ਹਵਾਰ ਨੂੰ ਪੱਥਰ ਲਗਾਏ ਜੋ ਸਵਾਰ ਲਹਿ ਗਈ ਹੈ ਸ਼ੇਖਪੁਰਾ ਲਿਓ ਨਾ ਕਦਮਾਂ ਤੇ ਵਾਪਸ ਆਏ ਆਦਾ ਅਕਬਰ ਦਾ ਬਾਬਾ ਮੇਰੀ ਗਲਤੀ ਨਾਲ ਆਪਣੀ ਮਰਜ਼ੀ ਨਾਲ ਸੈਦ ਆਦਰ ਰਹਵਾ ਨ ਤੇਰੀ ਗਲਤੀ ਨ ਮੇਰੀ ਮਰਜ਼ੀ ਨਾਨੇ ਦੀ ਉਮਾ ਤੀਰਾ ਨਾਲ ਆਦ ਮੌਲਾ ਗੋਦੀ ਲੈਣਾ ਪਾਸ ਲੈਣਾ ਮੇਰੀ ਜ਼ੀਨ ਤੇ ਚੜਾ ਸੈਦ ਆਦਾ ਕਿਨ ਘਿਨ ਮੈਲਾ ਆਪਣੀ ਬੋਲੀ ਚ ਖਲਾ ਦੇ ਮੇਰੀ ਜ਼ੀਨ ਤੇ ਚੜਾ ਤੇ ਕੋ ਘਿਨ ਵੈਲਾ ਤੇ ਆਦ ਨਾਲ ਕਸ਼ੈਰ ਵਿਚਾਲੇ ਵਨ ਆਖ ਮਰਹਬਾ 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 ਜੀ ਮੈਂ ਨਾ ਕਰਾਂ ਆਦ ਮੌਲਾ ਮੇਰੀ ਜ਼ੀਨ ਤੇ ਚੜਾ ਤੈਨੂੰ ਘਿਨ ਮੈਲਾ ਸੈਦ ਆਦ ਕਿਨ ਘਿਨ ਮੈਲਾ ਆਦ ਮੇਰੀ ਜ਼ੀਨ ਤੇ ਚੜਾ ਤੈ ਕੋ ਘਿਨ ਮੈਲਾ ਤੇ ਆਦ ਨਾਨਕ ਸ਼ਾਇਰ ਵਿਚਾਲੇ ਵਨ ਆਖ ਸਾਸਾਂ ਦੀ ਅਮੜੀ ਕੋ ਘੇਨ ਆਪਣਾ ਲਾਲ ਸੰਭਾਲੇ ਥੋੜੀ ਆਵਾਜ਼ ਦੇ ਸੇ ਮਾਂ ਹੁਸੈਨ ਦੀ ਰਾਜ਼ੀ ਹੋਵੇ ਸੈਦ ਦੀ ਆਵਾਜ਼ ਆਉਂਦੀ ਹੈ ਮਦੀਨੇ ਨ ਲੈਵਾਂ ਉਹ ਮੇਰਾ ਨਾਨਾ ਮੇਰਾ ਇਮਤਿਹਾਨ ਵੇਖਣ ਵਾਲਾ ਹੈ ਆਦ ਮੌਲਾ ਨਜਫ ਲੈ ਵੇਲਾ ਸੈਦ ਆਦ ਮੇਰਾ ਬਾਬਾ ਅਲੀ ਵੇਖਣ ਵਾਲਾ ਹੈ ਆਦ ਮੌਲਾ ਨਜ਼ਾਵਤ ਕਿਨ ਲੈ ਵਣਾ ਸੈਦ ਰੋ ਕੇ ਆਦਾ ਘੇਨ ਵਾਂ ਅਕਬਰ ਦੀ ਲਾਸ਼ ਉਤੇ ਤੇ ਜੈਂਦੀ ਹੁਣ ਮਸਲਾ ਦੇ ਪਈਏ ਜੈ ਕੋ ਸਾਲ 18 ਹਾਇ ਬੁਰਕਿਆਂ ਵਿੱਚ ਮਾਂ ਆਉਣ ਫਲੈਂਦੀ ਮਰਹਬਾ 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 ਮਾਂ ਹੁਸੈਨ ਦੀ ਰਾਜ਼ੀ ਹੋਵੇ ਰਾਜ਼ੀ ਰਵਾਏ ਅੱਛਾ ਮੈਂ ਨੌਕਰਾਂ ਰੋ ਕੇ ਆਦੇ ਘੇਨ ਵਾਂ ਅਕਬਰ ਦੀ ਲਾਸ਼ ਉਤੇ ਤੇ ਜੈਂਦੀ ਹੁਣ ਮਸਲਾ ਨੇ ਪਈਏ ਜੈ ਕੋ ਸਾਲ 18 ਅੱਜ ਰੁਕਮਾਨ ਅੱਲਾ ਖਾਨ ਜੀ ਮਾਲਕ ਪੁਰਸਾ ਕਬੂਲ ਫਰਮਾਵੇ ਮੇਰਾ ਬਾਹਰਵਾਂ ਮੌਲਾ ਮੈਨੂੰ ਤੱਕ ਦੇ ਦੋ ਰਿਵਾਇਤਾਂ ਪੜ੍ਹ ਲਵਾਂ ਨਾ ਮੈਂ ਪੜ੍ਹਦਿਆਂ ਮਰ ਵੈਣਾ ਨਾ ਆਜ਼ਾਦਾਰੋਂ ਸੁਣਦਿਆਂ ਮਰ ਵੈਣਾ ਜਿਤਨੇ ਆਜ਼ਾਦਾਰ ਆਏ ਬੈਠੇ ਹੋ ਬਾਬਾ ਜੀ ਨਾਮ ਮੁਰਤ ਜੇ ਅਸਾਂ ਜ਼ੁਲਜਨਾ ਸੜੇ ਨੇ ਆਏ ਜ਼ੁਲਜਨਾ ਦਾ ਮਤਲਬ ਹੁੰਦਾ ਦੋ ਪਰਾਂ ਵਾਲਾ ਇਦੋਂ ਹੁਸੈਨ ਲਥਾਏ ਇਦੋਂ ਦਾ 1000 ਤੀਰ ਕਮਾਨ ਤੁੱਟ ਪਿਆ ਏਡਾ ਵਫਾਦਾਰ ਏ ਪਹਿਲੇ ਸੱਜੇ ਪਾਸੇ ਦੇ ਬਾਹਰ ਤੀਰ ਝਲੇਂਦਾ ਰਿਹਾ ਹੈ ਜਿੱਦਾਂ ਸੱਜਾ ਪਾਸਾ ਪੁਰ ਹੋਇਆ ਏ ਵੱਧ ਖੱਬੇ ਪਾਸੇ ਦੇ ਬਾਹਰ ਸ਼ੇਖ ਪੁਰਾ ਲਿਓ ਦੋਏ ਪਾਸੇ ਪੁਰੋ ਗਏ ਨਾ ਹੁਣ ਵਸ ਮੁੱਕ ਗਏ ਨਾ ਉਸ ਪਾਸੇ ਦੌੜਾਏ ਜਿਹਦੇ ਗਾਜ਼ੀ ਦੀ ਲਾਸ਼ ਪਈ ਆਈ ਆ ਆਪਣੇ ਦੰਦਾਂ ਨਾਲ ਗਾਜ਼ੀ ਦੀ ਲਾਸ਼ ਖੜਾ ਹਲੈਂਦਾ ਆਦੇ ਗਾਜ਼ੀ ਜਾਗ ਸਰਦਾਰ ਤੇ ਲੋਟ ਆਦੇ ਗਾਜ਼ੀ ਜਾਗ ਸਰਦਾਰ ਤੇ ਲੋਟ ਪੈ
ਹੌਸਲੇ ਨਾਲ, ਹੌਸਲੇ ਨਾਲ, ਹੌਸਲੇ ਨਾਲ ਜੀ। ਮੈਂ ਨੌਕਰਾ ਬਸ ਮੁੱਕ ਗਏ ਨਾਲ, ਗਾਜ਼ੀ ਦੀ ਲਾਸ਼ ਖੜਾ ਹਲੈਂਦਾ ਆ, ਆਦੇ ਗਾਜ਼ੀ ਜਾਗ ਸਰਦਾਰ ਤੇ ਲੋਟ ਪਾਏ ਗਈ ਏ। ਅਲਮਾਨ ਅਲਮਾਨ ਭਾਈ ਅਖੀਲ, ਅੱਜ ਮਜਲਿਸ ਚ ਵੱਖਰੀ ਰੂਹਾਨੀਅਤ ਹੈ, ਆਖਰੀ ਮੁਕਾਣੇ ਤੇਰਾ ਪੁਰਸਾ ਕਬੂਲ ਹੈ, ਮਾਂ ਹੁਸੈਨ ਦੀ ਰਾਜ਼ੀ ਹੋਵੇ, ਪਰਦੇ ਚ ਆਈ ਬੈਠੀ ਹੈ ਮੁਕਾਣ ਝੱਲਣ। ਉਹ ਜਵਾਨ ਸੈਯਦਾ ਦੇ ਵਲਵਾਨ, ਇਮਤਿਹਾਨ ਮੇਰੇ ਤੇਰਾ ਨਹੀਂ, ਅੱਜ ਮੌਲਾ ਕਿਵੇਂ ਮੰਨਿਆ, ਤੇਰੀ ਮਾਂ ਮੈਨੂੰ ਚਾਦਰ ਚ ਜੋ ਖਵਾਇਆ ਹੈ, ਅੱਜ ਮੌਲਾ ਕਿਆਮਤ ਤਈ ਬੇਵਫਾ ਸੜੀ ਸਾ, ਅੱਜ ਮੌਲਾ ਜੇ ਭਿਜੇ ਨਾ ਹੈ ਵਤ ਮੈਨੂੰ ਨਿਸ਼ਾਨੀ ਦੇ। ਹੁਣ ਜਿਹੜੇ ਬੰਦੇ ਜ਼ੁਲਜਨਾ ਬਣਦੇ ਨਾ, ਉਹਨਾਂ ਤੇ ਸਵਾਲ ਕਰਾਏ, ਜ਼ੁਲਜਨਾ ਦੀ ਪਹਿਚਾਨੀ ਤੇ ਸਿਰ ਲਟਕਾਏ ਵੈਂਦੇ ਨਾ, ਜਦੋਂ ਬਾਰ ਬਾਰ ਆਖੇ ਮੌਲਾ ਮੈਨੂੰ ਨਿਸ਼ਾਨੀ ਦੇ। ਸ਼ੇਖ ਉਪਰਾ ਲਿਆ ਹੁਸੈਨ ਆਪਣੇ ਬਦਨ ਤੋਂ ਖੂਨ ਲੈ ਆਇਆ, ਰਹਿਵਾਰ ਦੀ ਪਹਿਚਾਨੀ ਤੇ ਲਿਖਦਾ ਏ ਜ਼ੈਨਾ ਆਪ ਬਾਹਰ ਨਾ ਆਵੇ, ਕੋਈ ਮੇਰੇ ਅਕਬਰ ਦਾ ਕਾਤਿਲ ਕੋਈ ਮੇਰੇ ਅਬਾਸ। ਅਲਮਾਨ ਹੌਸਲੇ ਨਾਲ, ਹੌਸਲੇ ਨਾਲ, ਹੌਸਲੇ ਨਾਲ, ਕਰਬਲਾ ਯਾਰ ਮਾਂ ਹੁਸੈਨ ਦੀ ਰਾਜ਼ੀ ਹੋਵੇ, ਮਾਂ ਹੁਸੈਨ ਦੀ ਰਾਜ਼ੀ ਹੋਵੇ, ਮਲਿਕ ਸਾਹਿਬ ਮਾਲਕ ਜ਼ਿੰਦਗੀਆਂ ਦਰਾਜ਼ ਕਰਨ, ਯਕੀਨ ਕਰਾਏ ਤੁਸੀਂ ਹੱਕ ਅਦਾ ਕੀਤਾ ਮਾਂ ਹੁਸੈਨ ਦੀ। ਆਜ਼ਾਦਾਰ ਮੈਂ ਤੁਮੀ ਉਹ ਹੁਸੈਨ ਦਾ ਆਜ਼ਾਦਾਰ ਹੈ, ਜਿਹੜਾ ਜੁਮਲਾ ਕ ਤੋੜ ਤੋਂ ਮਾਤਮ ਕਰਾਇਆ, ਉਹ ਪਿਆਹਦਾ ਹੈ 9 ਲੱਖ ਮਰਿੰਦਾ ਹਾ, ਇੱਕ ਹੈਵਾਨ ਬਚੈਂਦਾ ਹਾ। ਆਦਾ ਚੜਾ ਤੇਰੀ ਮਾਂ ਮੈਨੂੰ ਜੋ ਖਵਾਇਆ, ਆਦਾ ਚੜਾ ਉਸ ਚਾਦਰ ਚ ਜੋ ਖਵਾਇਆ। ਮਰਹਬਾ ਮਰਹਬਾ ਮਾਂ ਹੁਸੈਨ ਦੀ ਰਾਜ਼ੀ ਹੋਵੇ, ਅਜ਼ਾਦਾਰ ਉਮਾ ਤੁਮੀਓ ਹੁਸੈਨ ਪੱਗ ਤਲਵਾਰ ਰਹਿਵਾਰ ਦੀ ਕੋਸ਼ਿਸ਼ ਰੱਖੀ ਹੈ। ਮੈਂ ਕੋਸ਼ਿਸ਼ ਕਰੇ ਨਾ 17 ਜ਼ਰਬ ਤੱਕ ਪੜ੍ਹ ਲਵਾਂ, ਉਹਦੇ ਬਾਅਦ ਮਜ਼ਲੂਮ ਦੀ ਸਵਾਰੀ ਆਵੇ, ਅਜ਼ਾਦਾਰ ਰੱਜ ਕੇ ਮੁਕਾਨ ਦੇ ਲਵੇ ਨਾ। ਉਹ ਜਵਾਨੋ ਫਰਮੈਂਦਨ ਵਲਵਨ ਖੇਮਾਂ ਦੇ ਦਰਵਾਜ਼ੇ 'ਤੇ ਆਏ, ਵਗ ਤਰੁੱਟੀਆਂ ਹੋਈਆਂ ਆਏ ਨਾ, ਹੁਸੈਨ ਦੀ 4 ਸਾਲਾਂ ਦੀ ਧੀ ਦੌੜ ਕੇ ਆਈਏ, ਆਦੀਏ ਮੇਰੇ ਬਾਬੇ ਦਾ ਰਹਿਵਾਰ, ਮੇਰੇ ਬਾਬੇ ਨੂੰ ਕਿੱਥੇ ਲਹਾਇਆ, ਰਹਿਵਾਰ 9 ਲੱਖ ਦੇ ਰਸ਼ ਦੌੜਾਏ, ਭਾਈ ਹਸਨ ਏਡੀ ਦਾ ਨਾ ਹੈ, ਰਹਿਵਾਰ ਦੇ ਪਿੱਛੇ ਨਹੀਂ ਆਇਆ, ਉੱਥੇ ਆਈਏ ਜਿੱਥੇ ਆਲੀਆ ਭਿਰਾ ਦਾ ਸਜਦਾ ਪਈ ਦੇਖਦੀ ਆਈ, ਆਦੀਏ ਅੰਮਾ ਮੈਨੂੰ ਇਜਾਜ਼ਤ ਦੇ, ਮੈਂ ਬਾਬੇ ਨੂੰ ਮਿਲਣ ਪੈਂਦੀ ਆ, ਬੀਬੀ ਆਦੀਏ ਮਾਸੂਮਾ 9 ਲੱਖ ਦਾ ਰਸ਼ ਘੋੜੇ ਨਾਲ ਘੋੜਾ ਏ, ਤਲਵਾਰ ਨਾਲ ਤਲਵਾਰ ਏ, ਆਦੀ ਅੰਮਾ ਮੈਨੂੰ ਰਸ਼ ਨਾ ਦੱਸਾ, ਉਹ ਯਾਦ ਕਰ 19 ਮਹਰਮਜ਼ਾਨ ਦੀ ਸੁਬਾਹ, ਤੂੰ 17 ਭੈਣਾਂ ਮਸਜਿਦ ਦੇ ਦਰਵਾਜ਼ੇ 'ਤੇ ਗਈਆਂ ਹਾਵੇ, ਆਦੀ ਮਾਸੂਮਾ ਉਹ ਤਾਂ ਮੇਰੇ ਬਾਬੇ ਨੂੰ ਜ਼ਰਬ ਲੱਗ ਗਈ ਆਈ, ਆਦੀ ਜ਼ਰਬ ਮਾਰਨ ਵਾਲਾ ਵੀ ਹੈਗਾ, ਉਹਦੀਏ ਉਹਦੇ ਖੰਨਾ ਲੱਖ ਵਧਾ ਮਰਦਾ, ਮੈਂ ਕਾਤਲ ਦੀ ਮਿਲਤ ਕਰਨੀ ਆਦੀਆਂ ਲਮਾਰ ਅਲਮਾਨ। ਆਵਾਜ਼ ਦੇ ਜ਼ਿੰਦਗੀ ਦਾ ਰਾਜ਼ ਹੋਵੇ, ਮਾਂ ਹੁਸੈਨ ਦੀ ਰਾਜ਼ੀ ਹੋਵੇ, ਅਲਦਾਰੋ ਮਾਤਮੀ ਨਾ ਥੱਕਿਆ ਨਾ ਭੁੱਲਿਆ, ਮੈਂ ਕੋਸ਼ਿਸ਼ ਖੜਾ ਕਰੇ ਨਾ, ਜਿਹੜੇ ਵਹਿਣ ਵਾਸਤੇ ਮਿਹਨਤ ਕਰ ਰਿਹਾ, ਅਜ਼ਾਦਾਰਾਂ ਤੱਕ ਪਹੁੰਚਾ ਲਵਾਂ, ਪਰ ਮੈਨੂੰ ਨਮਾ ਫਿਜ਼ਾ ਜਲਦੀ ਕਰ, ਮਾਸੂਮਾਂ ਨੂੰ ਨਾਲ ਰਲਾ, ਬਾਬਾ ਮਿਲਾ, ਉਹ ਜਵਾਨੋ ਸ਼ਬੀਰ ਦੀ ਧੀ ਜ਼ੈਨ ਫਿਜ਼ਾ ਦੇ ਨਾਲ ਤੁਰੀਏ, ਉਹ ਜਵਾਨੋ ਮੈਦਾਨ 'ਚ ਪਹੁੰਚੀਏ, ਇੱਥੇ ਹੀ 70 ਪਲ ਦਰਾਨਾ ਮਜ਼ਲੂਮ ਦੀ ਸਵਾਰੀ ਬਰਾਮਦ ਹੋਣੀ, ਰੱਜ ਕੇ ਤੁਸਾਂ ਮੁਕਾਨ ਡੇਵਣੀਏ। ਭਾਈ ਅਕੀਲ ਇਸੇ ਸ਼ੇਖੁਪੁਰਾ ਦੀ ਮਜਲਿਸ 'ਚ ਅੱਜ 9 ਮੁਹਰਮ ਦਰੀਏ, ਸੀਆਂ ਦਾ ਬਾਲ ਨਾ ਹੋਵੇ, ਧੀ ਨਾ ਹੋਵੇ, ਸੁਨੀਆਂ ਦਾ 4 ਸਾਲਾਂ ਦਾ ਪੁੱਤਰ ਹੋਵੇ, ਇਸ ਮਿੰਬਰ ਤੇ ਲੱਗਾ ਆਵੇ, ਆਖੇ ਖਬਰ ਅਬਾਸ ਤੁਹਾਡੀ ਮਜਲਿਸ 'ਚ ਮੈਨੂੰ ਮੇਰਾ ਬਾਬਾ ਨਹੀਂ ਲੱਭਦਾ। ਹਰ ਕੋਈ ਆਖਸੀ ਮਜਲਿਸ ਬਾਅਦ 'ਚ ਪੜੇ, ਪਹਿਲੇ ਇਹਦੇ ਬਾਬੇ ਦਾ ਐਲਾਨ ਕਰਾ, ਮੈਂ ਧੀਆਂ ਦੇ ਪਰਦੇ ਕੁਰਬਾਨ ਕਰਾਂ। ਹੁਸੈਨ ਦੀ ਧੀ ਡਿੱਠਾ ਇੱਕ ਹਰਾਮੀਆ, ਜਿਹਦੀ ਦਾੜੀ ਸਫਾਏ ਦਾ, ਮਾਸੂਮਾ ਹੱਥ ਜੋੜੇ, ਇਸ ਮਾਸੂਮਾ ਦੇ ਹੱਥ ਨਾ ਭਲਾਏਲ, ਇਸ ਜ਼ੋਰ ਦਾ ਤਮਾਚਾ ਮਾਰਾਏ, ਆਦੀਏ ਮਾਰ ਥੱਲੇ ਆਏ, ਦੱਸਾ ਮੇਰਾ ਬਾਬਾ। ਹੌਸਲੇ ਨਾਲ,
ਹੌਸਲੇ ਨਾਲ, ਹੌਸਲੇ ਨਾਲ ਬੱਚਿਆਂ ਦੀ ਜ਼ਿੰਦਗੀ ਦਰਾਜ਼ ਹੋਵੇ, ਹੌਸਲੇ ਨਾਲ ਮਾਂ ਹੁਸੈਨ ਦੀ ਰਾਜ਼ੀ ਹੋਵੇ। ਜਿਤਨੇ ਅਜ਼ਾਦਾਰ ਮਜਲਿਸ ਵਿੱਚ ਆਏ ਬੈਠੇ ਹੋ, ਬੜੀਆਂ ਦੁਖੀਆਂ ਜਿਹੀਆਂ ਸਤਰਾਂ ਤੇ ਆ ਗਏ ਆ, ਜ਼ਿੰਦਗੀ ਦਾ ਪਤਾ ਕੋਈ ਨਹੀਂ, ਇਸ ਜ਼ਾਲਿਮ ਤੀਰ ਕਮਾਨ ਚ ਪਾਇਆ ਏ, ਅੱਜ ਜਿਹਦੇ ਤੀਰ ਵੰਜੇ ਤੇਰਾ ਬਾਬਾ ਹੁਸੈਨ ਬੈਠਾ ਏ, ਉਹ ਤੀਰਾ ਜਿਹੜਾ ਹੁਸੈਨ ਸਜਦੇ ਚ ਲਗਾਏ, ਜਦਾਂ ਧੀ ਆਈਏ ਹੁਸੈਨ ਦਾ ਸਰ ਸਜਦੇ ਜਾਏ, ਸੁਬਹਾਨ ਰੱਬਿਲ ਆਲਾ ਵਬੇ ਹਮਦਹੀ ਦੀ ਤਸਵੀ ਜਾਰੀ ਹਾਏ, ਸਯਾਦਾ ਦੇ ਮੇਰਾ ਅੱਲਾ ਮੈਂ ਹਰ ਸ਼ਹਿ ਤੇ ਰਾਤ ਕੁਰਬਾਨ ਕਰ ਛੋੜੀਏ, ਮੇਰਾ ਅੱਲਾ ਮੈਂ ਅਕਬਰ ਦੇ ਛੋੜਾ, ਮੈਂ ਅਬਾਸ ਦੇ ਛੋੜਾ, ਮੈਂ ਕਾਸਿਮ ਦੇ ਛੋੜਾ, ਸਯਾਦਾ ਦੇ ਮੇਰਾ ਅੱਲਾ ਇੱਕ ਜ਼ੈਨਬ ਦਾ ਬੁਰਕਾ ਰਹਿੰਦਾ ਹੈ, ਯਾ ਧੀਆ ਦੀ ਜਾਗ ਮਾਸੂਮਾ ਮਿਲਣ ਆਈਏ, ਕੋਈ ਜਵਾਬ ਨਹੀਂ ਆਇਆ, ਆਧੀਏ ਅੰਮਾ ਵੱਲ ਜਲੋ ਸੱਤ ਕਦਮਾਂ ਤੇ ਧੀ ਗਈਏ, ਇਹਦਾ ਨਜੇ ਸੱਤ ਹੁਸੈਨ ਦੀਆਂ ਜ਼ੁਲਫਾਂ ਚ ਆਏ, ਧੀ ਕਾਤਲ ਦੇ ਖੰਜਰ ਚ ਹੱਥ ਪਾਏ, ਰੋ ਕੇ ਆਧੀਏ ਹੱਥ ਕੱਢ ਮੇਰੇ ਪਿਓ ਦੀਆਂ ਜ਼ੁਲਫਾਂ ਚ, ਬਾਸ਼ਿੰਦਾ ਕਾ ਮੈਂ ਜਫਾ ਦਾ ਕੰਡ ਖਾਲੀ ਦੇ ਅਲਮਾਨ, ਅਲਮਾਨ ਸਾਰੇ ਅਜ਼ਾਦਾਰ ਹਲਕਾ ਬਣਾਓ, ਸਾਰੇ ਅਜ਼ਾਦਾਰ ਹਲਕਾ ਬਣਾਓ, ਇਹ ਸਾਹਮਣੇ ਮੌਕੇ ਦਾ ਗਵਾਹ ਆ ਗਿਆ ਹੈ, ਭਈਆ ਮੈਨੂੰ ਜ਼ਿੰਦਗੀ ਦਾ ਪਤਾ ਨਹੀਂ, ਇਹ ਮੌਕੇ ਦਾ ਗਵਾਹ ਆਇਆ ਹੈ, ਇਸ ਜ਼ਾਲਿਮ ਹਯਾ ਨਹੀਂ ਕੀਤਾ, ਹੁਣ ਬਸ ਮੁੱਕ ਗਏ ਨਾ, ਉਸ ਪਾਸੇ ਦੌੜੀਏ ਜਿਹਨੇ ਗਾਜ਼ੀ ਦੀ ਲਾਸ਼ ਆਈ, ਰੋ ਕੇ ਆਧੀਏ ਬੈਠਾ ਸਾਈਆਂ ਕੱਠ ਕੱਢ ਕਤਾਲ ਕਰੇ ਲਾਏ, ਮੇਰੇ ਪਿਓ ਨੋ ਸ਼ਿਮਾ, ਹਰ ਅਜ਼ਾਦਾਰ ਪੁਰਸਾ ਦੇਵੇ, ਹਰ ਅਜ਼ਾਦਾਰ ਰੋ ਕੇ ਆਧੀਏ, ਜਿਤਨੇ ਮਾਤਮੀਓ 4 ਸਾਲਾਂ ਦੀ ਮਾਸੂਮਾ, ਰੋ ਕੇ ਆਧੀਏ ਸ਼ਿਮਰ ਨਾਮਾ, ਰੋ ਬਾਬੇ ਕੋ ਤੜੀ ਮਿਲਤਾ ਕਰੇਂਦੀ ਹਾ, ਰੋ ਕੇ ਆਧੀਏ ਤੜੀ ਵੀ ਕੋ ਧੀ ਹੋਸੀ, ਮੈਂ ਮਜ਼ਲ ਮਾਤਾ ਮੇ ਹੁਸੈਨ। ਅੱਛਾ ਬਾਤ, ਹਰ ਅਜ਼ਾਦਾਰ ਸਰ ਦਾ ਪੁਰਸਾ ਦੇਵੇ, ਹੁਣ ਬਸ ਮੁੱਕ ਗਾਇਨ, ਰੋ ਕੇ ਆਧੀਏ ਬਾਬੇ ਦੇ ਬਾ, ਦੁਨੀਆ ਤੇ ਮੈਂ ਜ਼ਿੰਦਾ ਰਹੇ ਕਿ ਕਿਆ ਕਰਨਾ ਹੈ, ਰੋ ਕੇ ਆਧੀਏ ਚਲਾ ਖੰਜਰ, ਉਹ ਬਾਬੇ ਦੇ ਗੱਲ ਤੇ ਗੱਲ ਆਪਣਾ ਮਾਤਮੇ ਹੁਸੈਨ, ਸਕੀਨਾ ਗੱਲ ਰੱਖਿਆ ਸ਼ਬੀਰ ਦੇ ਗੱਲ ਤੇ ਗਏ ਜਨ ਸੀ, ਕਈ ਵਾਰ ਸਕੀਨਾ ਗੱਲ ਰੱਖਿਆ ਸ਼ਬੀਰ